ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਟਵਿਸਟ ਚੇਨ ਸਟਿਚ ਬਣਾਉਣੀ ਸਿਖਾਵਾਂਗੇ। ਉਸ ਦੇ ਵਾਸਤੇ ਆਪਾਂ ਨੇ ਸੂਈ ਨੂੰ ਹੇਠਾਂ ਤੋਂ ਕੱਢ ਲੈਣਾ ਅਤੇ ਸੂਈ ਦੇ ਅੱਗੋਂ ਦੀ ਧਾਗਾ ਕੱਢ ਕੇ ਇਸ ਤਰੀਕੇ ਨਾਲ ਬਾਹਰ ਲੈ ਕੇ ਆਉਣਾ। ਫਿਰ ਆਪਾਂ ਸਾਈਡ ਤੋਂ ਚੇਨ ਦੇ ਸਾਈਡ ਤੋਂ ਸੂਈ ਨੂੰ ਕੱਢਣਾ ਇਸ ਤਰੀਕੇ ਨਾਲ, ਅਤੇ ਸੂਈ ਦੇ ਉੱਤੋਂ ਦੀ ਧਾਗਾ ਕਰਕੇ ਇੱਧਰ ਦੀ ਕੱਢ ਕੇ ਲੈ ਕੇ ਆਉਣਾ ਇਸ ਤਰੀਕੇ ਨਾਲ। ਚੇਨ ਦੇ ਅੰਦਰੋਂ ਨਹੀਂ ਸੂਈ ਕੱਢਣੀ, ਆਪਾਂ ਚੇਨ ਦੇ ਸਾਈਡ ਤੋਂ ਸੂਈ ਕੱਢ ਕੇ ਉੱਪਰ ਦੀ ਵਲ ਪਾ ਕੇ ਲੈ ਕੇ ਆਉਣਾ ਧਾਗੇ ਦਾ। ਬਸ ਇਸੇ ਤਰ੍ਹਾਂ ਹੀ ਰਿਪੀਟ ਕਰਨਾ ਤਾਂ ਆਪਣੀ ਟਵਿਸਟ ਚੇਨ ਤਿਆਰ ਹੋ ਜਾਂਦੀ ਆ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ।